गुड इवनिंग एवरीवन, मेरा नाम जतिन बंसल है बेटा। मैं अज थोड़े लिए ह्यूमन आई का पार्ट 4 लैके आया बेटा। इस तो पहला पार्ट 1, 2 ते 3 अपने प्लेलिस्ट विच पए ने अपनी चैनल दे, तो तुसी वो जाके प्लेलिस्ट विच जाके तुसी अपने पार्ट 1, 2, 3 देख सकते हो जे तुसी हाले तक नहीं देखे हैगे बेटा। तो पहला मैं 60 क्वेश्चन डिस्कस कर चुके हाँ, तो ये 24 क्वेश्चन डिस्कस होंगे ह्यूमन आई दे, तो जिदे नाल टोटल इस चैप्टर दे बेटा 84+ क्वेश्चन हो गए बेटा ह्यूमन आई दे लिए। ह्यूमन आई एंड कलरफुल वर्ड, ते ये बेटा हर एग्जाम लिया कला ETT लिए नहीं हैगा, जो भी तुसी बेटा रेलवे दे जा कोई बेटा अपने पंजाब दे किसी भी तरह के एग्जाम दिने हो बेटा, एक कॉमन चैप्टर है बेटा जनरल नॉलेज का, तुसी इन्हू चैप्टर कह सकते हो बेटा, तो ये थोड़े एग्जाम च आऊगा ही आऊगा। तो ध्यान नाल वीडियो नू सुनया करो बेटा, ते लिखिया भी करो, ते बार बार वीडियो नू सुनो भी, तां जो थोनू हर गल पूरी तरीके नाल क्लीयर हो जाए बेटा। तो आपां अज अपना सैशन स्टार्ट करते हाँ बेटा। 100% बिल्कुल करैक्ट आंसर ने, थोनू बिल्कुल भी टेंशन लैन की लोड़ नहीं वी आंसर गलत है सही है, मैं बहुत ज़्यादा वेरीफाई करके जो भी थोनू आंसर दिना बहुत ज़्यादा वेरीफाइड आंसर हुंदा है, ठीक है बेटा। तो अज्ज दा सैशन आपां स्टार्ट करते हाँ। तो फर्स्ट क्वेश्चन, दी एनिमल विच यूजिज साउंड एज इट्स आइज़। तो यू नो वेरी वेल बेटा भी जेड़ा एनिमल अपनी आइज़ का यूज़ करता है तो साउंड नाल भी, साउंड एक तरीके नाल वो साउंड की हेल्प दे नाल एक तरह की वो आइज़ बन जाए ने। तो वो वाला बेटा एनिमल थोड़े पिक्चर तुसी देख सकते हो इमेज च, बैट है ये चमगादड़ जिन्हों आप कहते होंगे सी बेटा। तो डी ऑप्शन बैट उत्ते तुसी टिक ला दोगे बेटा। नैक्सट, अ परसन विल हैव ब्राउन आइज, ब्लू आइज और ब्लैक आइज डिपेंडिंग ऑन द पर्टिकुलर पिगमेंट प्रेजेंट इन दी। जिमें कि बेटा आपको पता है भी कई परसन के जो आइज होंगे ने ब्लैक होंगे ने, कई ब्लू होंदिया ने, कई बेटा ब्राउन होंदिया ने, आखिर यदा रीज़न की है बेटा। तो इसका रीज़न जोड़ा होंगे बेटा पिगमेंट्स होंगे ने कुछ, वो कि प्रेजेंट होंगे ने आयरस प्रेजेंट होंगे ने बेटा। तो सी ऑप्शन के उत्ते तुसी टिक ला सकते हो, जिमें कि तुसी इमेज देख पा रहे हो, तो जरा यह ब्राउन वाला पार्ट है उत्थे की लिखा अपने आयरस लिखा हुआ, ठीक है बेटा। तो सी ऑप्शन आयरस के उत्ते तुसी टिक ला सकते हो बेटा। नैक्सट, द परजिस्टेंस ऑफ विजन फॉर ह्यूमन आई इज़, परजिस्टेंस ऑफ विजन ऑफ ह्यूमन आई जिहड़ा हुंदा बेटा यह 1 सकेंट का 1/16 हिस्सा होंगे, तो मतलब बी ऑप्शन से तुसी टिक ला दोगे 1/16 ऑफ आ सैकेंड, बी ऑप्शन। ये परजिस्टेंस ऑफ विजन हुंदा की है बेटा, ये की हुंदा बेटा भी जदों भी तुसी कुछ देख रहे हो बेटा, तो थोनू पता है बेटा भी थोड़ी आईज़ दे विच रेटिना दे उत्ते इमेज बन जाती है, तो जेकर तुसी जेड़े ऑब्जेक्ट की इमेज थोड़े रेटिना दे उत्ते बन रही है बेटा, तुसी उस ऑब्जेक्ट नू हटा दो, ठीक है रिमूव कर दो, तो किन्ने समय के लिए वह इमेज रैटीना के उत्ते बनी रहूगी बेटा, तो उसनों आप परजिस्टेंस ऑफ विजन कहने हैं। तो 1 सकेंट का 1/16 हिस्सा, तो तुम हम देख सकते हो किड्डा छोटा पार्ट है बेटा ये भी, इन्ना क समय अपना परजिस्टेंस ऑफ विजन है ह्यूमन आई का डियर, तो 1/16 ऑफ आ सैकेंड। नैक्सट, द फिनोमिना ऑफ लाइट रिस्पोंसिबल फॉर द वर्किंग ऑफ द ह्यूमन आई। तो बेटा देखो ऑब्वियस जी गल है अपनी ह्यूमन आई भी लाइट के उत्ते वर्क कर रही है, तो लाइट जे अपने एंटर करूगी आईज़ के विच बेटा, तो उरे केड़ा मेन फिनोमिना आकर करता है रीफ्रैक्शन। तो रीफ्रैक्शन ऑफ लाइट है जिहड़ा बेटा यही हैपन करता है क्योंकि अपने बाहर एयर है बेटा, एयर तो बाद जो कॉर्निया के सरफेस तो लाइट एंटर करती है बेटा, तो इसनों आप बोल दें रीफ्रैक्शन ऑफ लाइट कहने बेटा, क्योंकि लाइट एंटर कर रही है एक मीडियम तो दूजे मीडियम। बाकी जो मैं लाइट चैप्टर एक्सप्लेन करूँगा बेटा वो भी सारे फिनोमिना आप जरूर करा बेटा, तो रीफ्रैक्शन करके होंगे, तो बी ऑप्शन रीफ्रैक्शन करके होंगे ह्यूमन आई विच जो भी वर्किंग हो रही है। नैक्सट, अ ह्यूमन बीइंग हैज़ अ होरिजोंटल फील्ड ऑफ व्यू ऑफ अबाउट डैश विद 1 आई एंड ऑफ अबाउट डैश विद बोथ आई। जिहड़ा अपना ह्यूमन बीइंग दी अपनी आईज़ ने बेटा, जे आप अपने कोल 1 अख होवे ते 2 अख होवे बेटा, जे अपना 1 अख होवे तो बेटा मैक्सिमम 150 150 डिग्री तक आप देख सकते हैं,
ਤੇ ਦੋ ਆਈ ਜ਼ੋਨ ਤਾਂ ਆਪਾਂ 180 ਡਿਗਰੀ ਤੱਕ ਦੇਖ ਸਕਦੇ ਆ, ਤਾਂ ਬੀ ਆਪਸ਼ਨ ਤੇ ਤੁਸੀਂ ਟਿਕ ਲਾ ਦੋਗੇ 150 ਡਿਗਰੀ ਕੋਮਾ 180 ਡਿਗਰੀ, ਤਾਂ ਬੀ ਆਪਸ਼ਨ ਦੇ ਉੱਤੇ ਤੁਸੀਂ ਟਿਕ ਲਾ ਦੋਗੇ ਬੇਟਾ। ਨੈਕਸਟ, ਵੈਨ ਵੀ ਐਂਟਰ ਆ ਸਿਨੇਮਾ ਹਾਲ ਵੀ ਕੈਨ ਨੋਟ ਸੀ ਪ੍ਰੋਪਰਲੀ ਫੋਰ ਆ ਸ਼ਾਰਟ ਟਾਈਮ, ਦਿਸ ਇਜ਼ ਬਿਕੋਜ਼। ਇਹ ਤਾਂ ਬੇਟਾ ਪ੍ਰੈਕਟੀਕਲ ਜੀ ਇਗਜ਼ਾਮਪਲ ਹੈ, ਬਹੁਤ ਵਾਰ ਤੁਸੀਂ ਬੇਟਾ ਸਿਨੇਮਾ ਘਰਾਂ ਦੇ ਵਿੱਚ ਜਾ ਕੇ ਆਏ ਹੋਵੋਗੇ ਬੇਟਾ, ਤਾਂ ਤੁਸੀਂ ਦੇਖ ਦਿਓ ਉੱਥੇ ਹਨਮਾ ਕਿੰਨੀ ਡਾਰਕਨੈਸ ਹੁੰਦੀ ਹੈ ਬੇਟਾ, ਤਾਂ ਇੱਕੋਦਮ ਤੁਸੀਂ ਐਂਟਰ ਕਰ ਦਿਓ ਬੇਟਾ ਤਾਂ ਤੁਹਾਨੂੰ ਕੁਛ ਵੀ ਨਹੀਂ ਦਿਖਦਾ, ਬਟ ਆਫਟਰ ਸਮ ਟਾਈਮ ਬਾਅਦ ਥੋੜ੍ਹਾ ਦਿਖਣ ਲੱਗ ਜਾਂਦਾ। ਤਾਂ ਕਿਉਂ ਇਹ ਸਮ ਟਾਈਮ ਕਿਉਂ ਲੱਗਦਾ ਹੁੰਦਾ ਬੇਟਾ, ਥੋੜ੍ਹਾ ਸਮਾਂ ਕਿਉਂ ਲੱਗਦਾ ਹੁੰਦਾ? ਕਿਉਂਕਿ ਇਹ ਥੋੜ੍ਹਾ ਜਿਹਾ ਸਮਾਂ ਜਿਹੜਾ ਪਿਊਪਿਲ ਹੈ ਬੇਟਾ ਉਹ ਆਪਣਾ ਸਾਈਜ਼ ਦੀ ਐਡਜਸਟਮੈਂਟ ਕਰਦਾ ਹੁੰਦਾ ਹੈ। ਠੀਕ ਹੈ, ਤਾਂ ਸੀ ਆਪਸ਼ਨ ਦੇ ਤਾਂ ਤੁਸੀਂ ਟਿਕ ਲਾ ਦੋਗੇ, ਐਡਜਸਟਮੈਂਟ ਆਫ ਦੀ ਸਾਈਜ਼ ਆਫ ਪਿਊਪਿਲ ਟੇਕਸ ਸਮ ਟਾਈਮ, ਕਿਉਂਕਿ ਜਿਹੜਾ ਸਾਈਜ਼ ਹੈ ਤੁਹਾਨੂੰ ਪਤਾ ਆਪਣਾ ਚੇਂਜ ਹੁੰਦਾ ਬੇਟਾ, ਅਮਾਊਂਟ ਆਫ ਲਾਈਟ ਐਂਟ ਕਿੰਨੀ ਕੁ ਅੱਖ ਦੇ ਵਿੱਚ ਐਂਟਰ ਕਰ ਰਹੀ ਹੈ ਬੇਟਾ ਉਹ ਪਿਊਪਿਲ ਦੇ ਉੱਤੇ ਡਿਪੈਂਡ ਕਰਦੀ ਹੈ ਨਾ, ਤਾਂ ਐਡਜਸਟਮੈਂਟ ਆਫ ਸਾਈਜ਼ ਆਫ ਪਿਊਪਿਲ ਟੇਕਸ ਸਮ ਟਾਈਮ, ਤਾਂ ਸੀ ਆਪਸ਼ਨ ਦੇ ਤਾਂ ਤੁਸੀਂ ਟਿਕ ਲਾ ਦੋਗੇ। ਨੈਕਸਟ, ਦੀ ਪ੍ਰੋਪਰਟੀ ਆਫ ਪਰਜਿਸਟੈਂਸ ਆਫ ਵਿਜ਼ਨ ਇਜ਼ ਯੂਜ਼ਡ ਇਨ, ਦੇਖੋ ਬੇਟਾ ਜੇ ਆਪਾਂ ਨੂੰ ਪਤਾ ਵੀ ਆਪਣਾ ਪਰਜਿਸਟੈਂਸ ਆਫ ਵਿਜ਼ਨ 1/16th ਆਫ ਅ ਸੈਕਿੰਡ ਹੁੰਦਾ ਹੈ ਨਾ, ਤਾਂ ਇਹ ਪ੍ਰੋਪਰਟੀ ਕਿਤੇ ਤਾਂ ਆਪਾਂ ਨੇ ਯੂਜ਼ ਕੀਤੀ ਹੋਊਗੀ, ਤਾਂ ਸਿਨੇਮਾ ਘਰਾਂ ਦੇ ਵਿੱਚ ਹੀ ਇਹ ਪ੍ਰੋਪਰਟੀ ਯੂਜ਼ ਕਰਦੇ ਹਾਂ, ਤਾਂ ਸੀ ਆਪਸ਼ਨ ਦੇ ਟਿਕ ਲਾ ਦਿਓ, ਸਿਨੇਮਟੋਗ੍ਰਾਫੀ ਦੇ ਤੁਸੀਂ ਟਿਕ ਲਾ ਦੋਗੇ ਬੇਟਾ। ਇਹ ਕਿਵੇਂ ਹੁੰਦਾ ਬੇਟਾ, ਤਾਂ ਬੇਟਾ ਸਿਨੇਮਾ ਦੇ ਵਿੱਚ ਜਿਹੜੀ ਵੀ ਆਪਾਂ ਮੂਵੀ ਦੇਖ ਰਹੇ ਹਾਂ ਬੇਟਾ, ਉਹ ਸਾਰੀ ਮੂਵੀ ਬੇਟਾ ਇੱਕ ਕੀ ਹੁੰਦੀ ਹੈ, ਕਲੈਕਸ਼ਨ ਆਫ ਫੋਟੋਗ੍ਰਾਫਸ ਹੁੰਦੀਆਂ ਨੇ ਬੇਟਾ, ਕਿਉਂਕਿ ਬੇਟਾ ਆਪਣੇ ਆਪਣੇ ਪਾਸ ਨਾ ਜਿਹੜੇ ਵੀਡੀਓਜ਼ ਬਣਾਉਂਦੇ ਨੇ ਜਾਂ ਮੂਵੀਜ਼ ਬਣਾਉਂਦੇ ਨੇ ਬੇਟਾ, ਜੋ ਵੀ ਆਪਣੇ ਲਵੇ ਮਾਰਕੀਟ 'ਚ ਕੈਮਰੇ ਅਵੇਲੇਬਲ ਨੇ ਬੇਟਾ ਨਾ, ਉਹ ਜ਼ਿਆਦਾ ਬੈਸਟ ਹੁੰਦੇ ਨੇ ਇਮੇਜਿਸ ਦੇ ਲਈ, ਕਦੇ ਵੀ ਕੈਮਰਾ ਵੀਡੀਓ ਲਈ ਬੈਸਟ ਨਹੀਂ ਹੁੰਦਾ, ਤਾਂ ਨਾ ਬੇਟਾ ਉਹ ਇਮੇਜਿਸ ਕਲਿੱਕ ਕਰੀ ਜਾਂਦੇ ਨੇ ਕਲਿੱਕ ਕਰੀ ਜਾਂਦੇ ਨੇ ਬੇਟਾ, ਤਾਂ ਕਿਉਂਕਿ ਨਾ ਵੱਡੇ ਵੱਡੇ ਜ਼ੂਮ ਵਾਲੇ ਕੈਮਰਾ ਇਮੇਜਿਸ ਲਈ ਬਣਦੇ ਨੇ। ਤਾਂ ਉਸ ਤੋਂ ਬਾਅਦ ਕੀ ਹੈ ਨਾ ਬੇਟਾ, ਜਿਹੜਾ 1/16th ਹੈ ਬੇਟਾ, ਇਹ ਪਰਜਿਸਟੈਂਸ ਆਫ ਵਿਜ਼ਨ ਮਤਲਬ ਕੀ ਹੁੰਦਾ ਹੈ, ਵੀ ਜੇਕਰ ਆਪਾਂ ਨੂੰ ਉਸ ਸਮੇਂ ਤੋਂ ਬਾਅਦ ਕੋਈ ਇਮੇਜ ਦਿਖਾਈ ਜਾਵੇ ਤਾਂ ਆਪਾਂ ਨੂੰ ਪਤਾ ਚੱਲ ਜੂਗਾ ਵੀ ਇਹ ਇਮੇਜ ਹੈ, ਬਟ ਜੇ ਕੋਈ ਪਰਸਨ ਬੇਟਾ ਪਰਜਿਸਟੈਂਸ ਆਫ ਵਿਜ਼ਨ 1/16th ਸੈਕਿੰਡ ਤੋਂ ਘੱਟ ਸਮੇਂ ਦੇ ਵਿੱਚ ਦੂਜੀ ਇਮੇਜ ਸ਼ੋ ਕਰ ਦੇਵੇ ਤਾਂ ਆਪਾਂ ਨੂੰ ਪਤਾ ਨਹੀਂ ਚੱਲੂਗਾ ਵੀ ਉਹ ਇਹ ਇਮੇਜ ਅਲੱਗ ਅਲੱਗ ਹੈ, ਆਪਾਂ ਨੂੰ ਐਵੇਂ ਲੱਗੂਗਾ ਵੀ ਇਟ ਇਜ਼ ਜਸਟ ਲਾਈਕ ਅ ਵੀਡੀਓ। ਤਾਂ ਹੁੰਦੀਆਂ ਇਮੇਜਿਸ ਨੇ ਉਹ ਕੀ ਕਰਦੇ ਨੇ 1/16 ਸਕਿੰਟਾਂ ਦੇ ਵਿੱਚ ਵਿੱਚ ਜ਼ਿਆਦਾ ਹੀ ਇਮੇਜਿਸ ਘੁਮਾ ਦਿੰਦੇ ਨੇ, ਜਿਹਦੇ ਨਾਲ ਆਪਾਂ ਨੂੰ ਇਹ ਲੱਗਦਾ ਬੇਟਾ ਵੀ ਉਹ ਇੱਕ ਵੀਡੀਓ ਚੱਲ ਰਹੀ ਹੈ, ਜਦਕਿ ਹੁੰਦੀਆਂ ਉਹ ਇਮੇਜਿਸ ਨੇ। ਤਾਂ ਟਿਕ ਲਾ ਦਾਂਗੇ ਬੇਟਾ ਆਪਾਂ ਸੀ ਦੇ ਉੱਤੇ, ਜਿਹੜੀ ਸਿਮਟੋਗ੍ਰਾਫੀ ਦੇ ਟਿਕ ਲਾ ਦਾਂਗੇ। ਸਪਲਿਟਿੰਗ ਆਫ ਵਾਈਟ ਲਾਈਟ ਇੰਟੂ 7 ਕਲਰਸ ਔਨ ਪਾਸਿੰਗ ਥਰੂ ਦੀ ਗਲਾਸ ਪ੍ਰਿਜ਼ਮ ਇਜ਼ ਕਾਲਡ, ਤਾਂ ਜਿਵੇਂ ਕਿ ਤੁਹਾਨੂੰ ਬੇਟਾ 9th-10th ਵਿੱਚ ਤੁਹਾਨੂੰ ਪੜ੍ਹਿਆ ਹੋਇਆ ਬੇਟਾ, ਜਦੋਂ ਆਪਾਂ ਗਲਾਸ ਪ੍ਰਿਜ਼ਮ ਵਾਈਟ ਲਾਈਟ ਰੱਖਦੇ ਹਾਂ ਡੀਅਰ, ਤਾਂ ਉਹ 7 ਕਲਰਸ ਦੇ ਵਿੱਚ ਬ੍ਰੇਕ ਹੋ ਜਾਂਦੀ ਹੈ, ਹੈ ਨਾ, ਜਿਵੇਂ ਕਿ ਆਪਾਂ ਨਾ ਇਹ ਨੀਚੋਂ ਦੀ ਪੜ੍ਹਨਾ ਸਟਾਰਟ ਕਰਦੇ ਹੁੰਦੇ ਹਾਂ, ਵਿਬ ਗਿਓਰ ਕਹਿ ਦਿੰਦੇ ਹੁੰਦੇ ਆਪਾਂ, ਵਾਇਲਟ, ਇੰਡੀਗੋ, ਬਲੂ, ਗ੍ਰੀਨ, ਯੈਲੋ, ਔਰੇਂਜ, ਰੈੱਡ, ਤਾਂ ਇਹਨੂੰ ਬੇਟਾ ਆਪਾਂ ਡਿਸਪਰਸ਼ਨ ਆਫ ਲਾਈਟ ਕਹਿੰਦੇ ਹਾਂ ਬੇਟਾ, ਤਾਂ ਡੀ ਆਪਸ਼ਨ ਡਿਸਪਰਸ਼ਨ ਆਫ ਲਾਈਟ ਕਹਿੰਦੇ ਹਾਂ ਬੇਟਾ, ਵੀ ਜਦੋਂ ਸਪਲਿਟ ਕਰਦੀ ਹੈ ਆਪਣੀ ਵਾਈਟ ਲਾਈਟ ਇੰਟੂ 7 ਕਲਰਸ ਦੇ, ਤਾਂ ਇਹਨੂੰ ਬੋਲਦੇ ਨੇ ਡਿਸਪਰਸ਼ਨ ਆਫ ਲਾਈਟ। ਨੈਕਸਟ, ਵਿਚ ਆਫ ਦੀ ਫੋਲੋਇੰਗ ਫਿਗਰ ਕਰੈਕਟਲੀ ਰੀਪ੍ਰਜੈਂਟਸ ਦੀ ਪੈਸੇਜ ਆਫ ਵਾਈਟ ਲਾਈਟ ਥਰੂ ਪ੍ਰਿਜ਼ਮ, ਤਾਂ ਜਿਵੇਂ ਕਿ ਤੁਸੀਂ ਏ ਬੀ ਸੀ ਡੀ ਆਪਸ਼ਨ 'ਚ ਦੇਖ ਪਾ ਰਹੇ ਹੋ ਡੀਅਰ, ਵਾਈਟ ਲਾਈਟ ਪ੍ਰਿਜ਼ਮ ਦੇ ਸਰਫੇਸ 'ਤੇ ਐਂਟਰ ਕਰਦੀ ਹੈ ਬੇਟਾ, ਤਾਂ ਉਸ ਤੋਂ ਬਾਅਦ ਜਿਹੜੇ ਕਲਰਸ ਦੇ 'ਚ ਬ੍ਰੇਕ ਹੁੰਦਾ ਬੇਟਾ, ਤਾਂ ਆਪਣਾ ਰੈੱਡ ਉੱਪਰਲੇ ਪਾਸੇ ਹੁੰਦਾ ਬੇਟਾ, ਵਾਇਲਟ ਸਭ ਤੋਂ ਨਿਚਲੇ ਪਾਸੇ ਹੁੰਦਾ, ਤਾਂ ਤੁਸੀਂ ਏ ਆਪਸ਼ਨ ਦੇ ਤੁਸੀਂ ਟਿਕ ਲਾ ਦੋਗੇ, ਜਿਵੇਂ ਕਿ ਤੁਸੀਂ ਇਮੇਜ 'ਚ ਵੀ ਦੇਖ ਪਾ ਰਹੇ ਹੋ ਡੀਅਰ, ਤਾਂ ਇਮੇਜ ਦੇ ਵਿੱਚ ਵੀ ਤੁਸੀਂ ਦੇਖ ਪਾ ਰਹੇ ਹੋ ਬੇਟਾ ਵੀ ਆਪਣਾ ਰੈੱਡ, ਔਰੇਂਜ, ਯੈਲੋ, ਗ੍ਰੀਨ, ਬਲੂ, ਇੰਡੀਗੋ, ਵਾਇਲਟ ਲਿਖਿਆ ਪਿਆ, ਠੀਕ ਹੈ, ਉੱਪਰਲੇ ਪਾਸੇ ਰੈੱਡ ਹੈ ਅਤੇ ਨਿਚਲੇ ਪਾਸੇ ਕੀ ਹੈ ਬੇਟਾ, ਵਾਇਲਟ ਹੈ ਡੀਅਰ, ਤਾਂ ਏ ਆਪਸ਼ਨ ਬਿਲਕੁਲ ਕਰੈਕਟ ਆਂਸਰ ਹੈ। ਨੈਕਸਟ, ਵੈਨ ਅ ਬੀਮ ਆਫ ਵਾਈਟ ਲਾਈਟ ਫਾਲਸ ਔਨ ਅ ਗਲਾਸ ਪ੍ਰਿਜ਼ਮ ਦੀ ਕਲਰ ਆਫ ਲਾਈਟ ਵਿਚ ਵਿਲ ਡੈਵੀਏਟ ਲੀਸਟ ਇਜ਼, ਤਾਂ ਇਹ ਕਹਿੰਦਾ ਜਦੋਂ ਕੋਈ ਵਾਈਟ ਲਾਈਟ ਆਪਾਂ ਗਲਾਸ ਪ੍ਰਿਜ਼ਮ 'ਚ ਰੱਖੀ ਤਾਂ ਉਸ ਤੋਂ ਬਾਅਦ ਉਹਨੇ 7 ਰੰਗਾਂ 'ਚ ਟੁੱਟ ਜਾਣਾ ਡੀਗਾ, ਠੀਕ ਹੈ, ਤਾਂ ਸਭ ਤੋਂ ਘੱਟ ਜਿਹੜਾ ਡੈਵੀਏਟ ਮਤਲਬ ਮੁੜਿਆ ਹੋਇਆ ਕਲਰ ਹੈ ਉਹ ਕਿਹੜਾ ਬੇਟਾ, ਤਾਂ ਓਬਵੀਅਸ ਗੱਲ ਆ ਤੁਹਾਡੇ ਸਾਹਮਣੇ ਆ ਬੇਟਾ, ਸਭ ਤੋਂ ਜ਼ਿਆਦਾ ਉੱਪਰਲਾ ਜਿਹੜਾ ਕਲਰ ਸਭ ਤੋਂ ਘੱਟ ਮੁੜਿਆ ਹੋਇਆ, ਦੇਖੋ ਪ੍ਰਿਜ਼ਮ ਦਾ ਰੈੱਡ ਉੱਪਰਲੇ ਪਾਸੇ ਰਹਿ ਗਿਆ, ਜਿਹੜਾ ਸਭ ਤੋਂ ਜ਼ਿਆਦਾ ਮੁੜਿਆ ਕਲਰ ਹੈ ਬੇਟਾ ਨੀਚੇ ਵਾਲਾ ਵਾਇਲਟ ਕਲਰ ਹੈ ਬੇਟਾ, ਤਾਂ ਮਤਲਬ ਉਹਨੇ ਲੀਸਟ ਪੁੱਛਿਆ ਤਾਂ ਆਪਣਾ ਆਨਸਰ ਆ ਜੂਗਾ ਰੈੱਡ, ਸੀ ਆਪਸ਼ਨ ਬਿਲਕੁਲ, ਤੁਸੀਂ ਉੱਪਰਲੇ ਪਾਸੇ ਦੇਖੋ ਘੱਟ ਡੈਵੀਏਟ ਹੋਇਆ,
ਜੇ ਉਹ ਮੈਕਸਿਮਮ ਪੁੱਛਦਾ ਮੈਕਸਿਮਮ ਡੈਵੀਏਟ ਕਿਹੜਾ ਕੀਤਾ ਤਾਂ ਆਪਾਂ ਟਿੱਕ ਵਾਇਲਟ 'ਤੇ ਲਾ ਦਿੰਦੇ। ਫਿਲਹਾਲ ਜਦੋਂ ਲੀਸਟ ਪੁੱਛਿਆ ਤਾਂ ਸੀ ਆਪਸ਼ਨ ਰੈੱਡ ਉੱਤੇ ਤੁਸੀਂ ਟਿੱਕ ਲਾ ਦੋਗੇ ਬੇਟਾ। ਨੈਕਸਟ, ਦੀ ਕਲਰਡ ਲਾਈਟ ਦੈਟ ਰੀਫਰੈਕਟਸ ਮੋਸਟ ਵਾਈਲ ਪਾਸਿੰਗ ਥਰੂ ਆ ਪ੍ਰਿਜ਼ਮ ਇਜ਼, ਤਾਂ ਉਹ ਕਿਹੜੀ ਲਾਈਟ ਹੈ ਬੇਟਾ ਜਿਹੜੀ ਸਭ ਤੋਂ ਜ਼ਿਆਦਾ ਰੀਫਰੈਕਟ ਕੀਤੀ, ਤਾਂ ਜਿਹੜੀ ਸਭ ਤੋਂ ਜ਼ਿਆਦਾ ਲਾਈਟ ਮੁੜੀ ਹੈ ਨਾ ਡੈਵੀਏਟ ਕੀਤੀ, ਉਹੀ ਸਭ ਤੋਂ ਜ਼ਿਆਦਾ ਰੀਫਰੈਕਟ ਕੀਤੀ ਹੋਊਗੀ ਬੇਟਾ। ਤਾਂ ਰੈੱਡ ਤਾਂ ਉੱਪਰਲੇ ਪਾਸੇ ਰਹਿ ਗਿਆ ਸੀ, ਵਾਇਲਟ ਨਿਚਲੇ ਪਾਸੇ ਰਿਹਾ ਬੇਟਾ, ਤਾਂ ਵੀ ਵਾਇਲਟ ਬੀ ਆਪਸ਼ਨ 'ਤੇ ਤੁਸੀਂ ਟਿੱਕ ਲਾ ਦੋਗੇ ਵਾਇਲਟ ਦੇ ਉੱਤੇ। ਮੇਨ ਤਾਂ ਤੁਹਾਨੂੰ ਬੇਟਾ ਇਮੇਜ ਯਾਦ ਹੋਣੀ ਚਾਹੀਦੀ ਹੈ, ਜੇ ਤੁਹਾਨੂੰ ਇਮੇਜ ਯਾਦ ਹੈ ਬੇਟਾ ਤਾਂ ਤੁਸੀਂ ਬਹੁਤ ਈਜ਼ੀਲੀ ਤਰੀਕੇ ਨਾਲ ਤੁਸੀਂ ਮਤਲਬ ਟਿੱਕ ਲਾ ਸਕਦੇ ਹੋ। ਵੀ ਯਾਦ ਰੱਖਿਓ ਵੀ ਰੈੱਡ ਉੱਪਰਲੇ ਪਾਸੇ ਵਿਬ ਗਿਆ, ਔਰ ਵਿਬ ਗਿਆ ਔਰ ਨਿਚੋਂ ਦੀ ਸਟਾਰਟ ਹੁੰਦਾ ਬੇਟਾ, ਠੀਕ ਹੈ। ਨੈਕਸਟ, ਵਾਈਟ ਕਲਰ ਆਫ ਦੀ ਕਲਾਊਡਸ ਇਜ਼ ਡਿਊ ਟੂ, ਬਹੁਤ ਹੀ ਸਿੰਪਲ ਕੁਸ਼ਚਨ ਹੈ ਬੇਟਾ, ਬਹੁਤ ਤਰ੍ਹਾਂ ਦੇ ਕੁਸ਼ਚਨ ਆਉਂਦੇ ਨੇ। ਤੁਸੀਂ ਇੱਕ ਚੀਜ਼ ਯਾਦ ਰੱਖ ਲਿਓ ਬੇਟਾ, ਕਦੇ ਵੀ ਕਿਸੇ ਦੀ ਕਲਰ ਬਾਰੇ ਗੱਲਬਾਤ ਕਰੇ ਵੀ ਇਹ ਕਲਰ ਕਿਉਂ ਹੁੰਦਾ, ਤਾਂ ਉਸਦਾ ਰੀਜ਼ਨ ਸਕੈਟਰਿੰਗ ਆਫ ਲਾਈਟ ਹੁੰਦਾ ਬੇਟਾ। ਕਿਉਂ ਰੀਜ਼ਨ ਹੁੰਦਾ ਬੇਟਾ? ਸਕੈਟਰਿੰਗ ਆਫ ਲਾਈਟ ਰੀਜ਼ਨ ਹੁੰਦਾ ਬੇਟਾ, ਵੀ ਵਾਈਟ ਕਲਰ ਆਫ ਕਲਾਈਡ ਇਜ਼ ਡਿਊ ਟੂ ਸਕੈਟਰਿੰਗ ਆਫ ਲਾਈਟ ਕਰਕੇ ਹੀ ਵਾਈਟ ਕਲਰ ਹੁੰਦਾ ਬੇਟਾ। ਐਵਰੀਵਨ ਓਕੇ ਜੀ ਗੱਲ? ਤਾਂ ਜਿਵੇਂ ਕਿ ਆਪਾਂ ਦੇਖ ਪਾ ਰਹੇ ਵੀ ਹਰ ਵੇਲੇ ਸਕਾਈ ਦੇ ਵਿੱਚ ਕਲਾਊਡਸ ਹੁੰਦੇ ਨੇ ਬੇਟਾ, ਉਹਨਾਂ ਦਾ ਕਲਰ ਵਾਈਟ ਦਿਖਦਾ ਆਪਾਂ ਨੂੰ, ਤਾਂ ਇਹ ਸਕੈਟਰਿੰਗ ਆਫ ਲਾਈਟ। ਸਕੈਟਰਿੰਗ ਆਫ ਲਾਈਟ ਕੀ ਹੁੰਦਾ ਬੇਟਾ? ਵੀ ਜਿਹੜੀ ਲਾਈਟ ਵਾਈਟ ਲਾਈਟ ਹੈ ਬੇਟਾ, ਉਹ ਜਦੋਂ ਵੀ ਕਿਸੇ ਦੂਜੇ ਮੀਡੀਅਮ ਜਾਂਦੀ ਹੈ ਬੇਟਾ, ਤਾਂ ਉਹਦੇ ਨਾਲ ਟਕਰਾਅ ਹੋ ਜਾਂਦਾ, ਤਾਂ ਉਹ ਉੱਥੇ ਕੀ ਕਰਦੇ ਨੇ ਨਾ, ਉਹਦੇ ਪਾਰਟੀਕਲ ਜਿਹੜੇ ਲਾਈਟ ਦੇ ਪਾਰਟੀਕਲ ਹੁੰਦੇ ਨੇ, ਤਾਂ ਉਹ ਸਾਰੇ ਮਤਲਬ ਨਾ ਜਿਹੜੇ ਵੀ ਕਲਾਊਡਸ ਨੇ ਵਾਈਟ ਕਲਰ ਤਾਂ ਐਬਜ਼ੋਰਬ ਕਰ ਲੈਂਦਾ ਹੁੰਦਾ ਅਤੇ ਬਾਕੀ ਸਭ ਕੁਝ ਛੱਡ ਦਿੰਦਾ ਹੁੰਦਾ, ਤਾਂ ਇਹਨੂੰ ਬੋਲਦੇ ਨੇ ਸਕੈਟਰਿੰਗ ਆਫ 7 ਕਲਰਸ ਬੋਲਦੇ ਨੇ। ਤਾਂ ਸੀ ਆਪਸ਼ਨ ਤੁਸੀਂ ਟਿੱਕ ਲਾ ਦੋਗੇ ਬੇਟਾ, ਮਤਲਬ ਸਕੈਟਰ ਕਰ ਦਿੰਦਾ ਕਲਰਸ ਨੂੰ, ਤਾਂ ਸੀ ਆਪਸ਼ਨ। ਨੈਕਸਟ, ਵਿਚ ਆਫ ਦੀ ਫੋਲੋਇੰਗ ਫੀਨੋਮੀਨਾ ਇਜ਼ ਐਨ ਐਗਜ਼ਾਮਪਲ ਆਫ ਸਕੈਟਰਿੰਗ ਆਫ ਲਾਈਟ, ਤਾਂ ਸਕੈਟਰਿੰਗ ਆਫ ਲਾਈਟ ਕਿਹਦੀ ਐਗਜ਼ਾਮਪਲ ਹੈ? ਟਿੰਡਲ ਇਫੈਕਟ ਹੈ ਇੱਕ ਬੇਟਾ, ਸੀ ਆਪਸ਼ਨ ਟਿੰਡਲ ਇਫੈਕਟ। ਹੌਲੀ ਹੌਲੀ ਸਾਰੇ ਕੁਸ਼ਚਨ ਆਉਣਗੇ, ਡੋਂਟ ਵਰੀ। ਤਾਂ ਟਿੰਡਲ ਇਫੈਕਟ ਸਿੱਧਾ ਯਾਦ ਰੱਖੋ ਬੇਟਾ, ਕਿਉਂਕਿ ਜ਼ਿਆਦਾ ਇਹਨਾਂ ਡਿਟੇਲ 'ਚ ਪੜ੍ਹਨ ਦੀ ਕੋਈ ਲੋੜ ਨਹੀਂ ਹੈਗੀ ਬੇਟਾ, ਕਿਉਂਕਿ ਬੇਟਾ ਮੈਨੂੰ ਵੀ ਪਤਾ ਜਿਹੜੀ ਚੀਜ਼ ਡਿਟੇਲ 'ਚ ਪੜ੍ਹਾਉਣੀ ਹੈ ਬੇਟਾ, ਉਹ ਮੈਂ ਪੂਰੀ ਡਿਟੇਲ 'ਚ ਪੜ੍ਹਾਊਂਗਾ ਬੇਟਾ, ਡੋਂਟ ਵਰੀ। ਇਹ ਸਿੱਧੇ ਓਬਜੈਕਟਿਵ ਕੁਸ਼ਚਨ ਨੇ, ਸਿੱਧਾ ਡਾਇਰੈਕਟ ਕਰੋ ਬੇਟਾ। ਤਾਂ ਸੀ ਆਪਸ਼ਨ ਟਿੰਡਲ ਇਫੈਕਟ ਤੁਸੀਂ ਟਿੱਕ ਲਾ ਦਿਓ ਬੇਟਾ, ਠੀਕ ਹੈ। ਨੈਕਸਟ, ਐਟ ਦੀ ਟ੍ਰੈਫਿਕ ਸਿਗਨਲਸ ਰੈੱਡ ਲਾਈਟ ਇਜ਼ ਯੂਜ ਟੂ ਸਟੋਪ ਡਿਊ ਟੂ ਦੀ ਰੀਜ਼ਨ ਦੈਟ ਇਟ ਕੈਨ ਬੀ ਸੀਨ ਫਰੋਮ ਆ ਡਿਸਟੈਂਸ, ਦੀ ਫਿਨੋਮੀਨਾ ਇਨਵੋਲਵਡ ਇਜ਼ ਨੋਨ ਐਜ਼। ਤਾਂ ਬੇਟਾ ਯੂ ਨੋ ਵੈਰੀ ਵੈਲ, ਆਪਾਂ ਨੂੰ ਪਤਾ ਵੀ ਰੈੱਡ ਕਲਰ ਵਾਸਤੇ ਉਹ ਸਟੋਪ ਰੱਖਦੇ ਨੇ, ਹੈ ਨਾ, ਅਤੇ ਗ੍ਰੀਨ ਕਲਰ ਵਾਸਤੇ ਕਹਿੰਦੇ ਨੇ ਵੀ ਤੁਸੀਂ ਆਪਣੀ ਕਾਰ ਸਟਾਰਟ ਹੀ ਚੱਲਦੇ ਰਹੋ ਡੀ, ਹੈ ਨਾ। ਤਾਂ ਰੈੱਡ ਕਲਰ ਸਟੋਪ ਵਾਸਤੇ ਕਿਉਂ? ਕਿਉਂਕਿ ਨਾ ਜਿਹੜਾ ਰੈੱਡ ਕਲਰ ਹੈ ਨਾ, ਉਹ ਸਕੈਟਰ ਬਹੁਤ ਘੱਟ ਹੁੰਦਾ, ਜਦੋਂ ਉਹਦੀ ਸਕੈਟਰਿੰਗ ਹੀ ਨਹੀਂ ਹੋਊਗੀ ਤਾਂ ਉਹ ਦੂਰ ਤੱਕ ਦੇਖਦਾ, ਤੁਸੀਂ ਕਦੇ ਵੀ ਦੇਖਿਓ ਬੇਟਾ, ਤਾਂ ਸਿਗਨਲ ਤੁਹਾਨੂੰ ਜਿਹੜਾ ਰੈੱਡ ਨਜ਼ਰ ਆਉਂਦਾ ਨਾ ਬੇਟਾ, ਜਿਵੇਂ ਐਰੋਪਲੇਨਸ ਦੇ ਉੱਤੇ ਵੀ ਕਈ ਵਾਰ ਤੁਸੀਂ ਰਾਤ ਦੇ ਸਮੇਂ ਦੇਖਦੇ ਤਾਂ ਰੈੱਡ ਸਿਗਨਲ ਹੁੰਦਾ, ਉੱਤੇ ਉੱਤੇ ਜਿਹੜੇ ਟਾਵਰਸ ਲੱਗੇ ਹੁੰਦੇ ਨੇ ਹਾਈਐਸਟ, ਉਹ ਵੀ ਰੈੱਡ ਸਿਗਨਲ ਰੱਖਦੇ ਨੇ ਉੱਪਰਲੇ ਪਾਸੇ, ਕਿਉਂਕਿ ਉਹ ਦੂਰ ਤੋਂ ਨਜ਼ਰ ਆ ਜਾਂਦਾ, ਕਿਉਂਕਿ ਉਹ ਬਹੁਤ ਘੱਟ ਸਕੈਟਰ ਕਰਦਾ, ਤਾਂ ਸਕੈਟਰਿੰਗ ਫਿਨੋਮੀਨਾ ਹੀ ਇਸ ਦੇ ਵਿੱਚ ਆਉਂਦਾ। ਤਾਂ ਡੀ ਆਪਸ਼ਨ ਸਕੈਟਰਿੰਗ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ। ਨੈਕਸਟ, ਦੀ ਰੀਫਰੈਕਟਿਵ ਇੰਡੈਕਸ ਆਫ ਗਲਾਸ ਇਜ਼ ਮੈਕਸੀਮਮ 4, ਤਾਂ ਜਿਹੜਾ ਰੀਫਰੈਕਟਿਵ ਇੰਡੈਕਸ ਹੋਊਗਾ, ਜਿਹਦਾ ਰੀਫਰੈਕਟ ਜਿਹੜੀ ਵੇਵ ਜ਼ਿਆਦਾ ਹੋਊਗਾ ਕਲਰ, ਹੈ ਨਾ, ਤਾਂ ਸਭ ਤੋਂ ਜ਼ਿਆਦਾ ਕਲਰ ਜਿਹੜਾ ਰੀਫਰੈਕਟ ਹੋ ਰਿਹਾ ਬੇਟਾ ਉਹ ਵਾਇਲਟ ਕਲਰ ਹੁੰਦਾ, ਤਾਂ ਉਹਦਾ ਰੀਫਰੈਕਟਿਵ ਇੰਡੈਕਸ ਵੀ ਜ਼ਿਆਦਾ ਹੋਊਗਾ, ਤਾਂ ਸੀ ਆਪਸ਼ਨ ਵਾਇਲਟ ਕਲਰ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ ਬੇਟਾ, ਠੀਕ ਹੈ। ਨੈਕਸਟ ਬੇਟਾ, ਜੇਕਰ ਬੇਟਾ ਤੁਹਾਨੂੰ ਵੀਡੀਓਜ਼ ਬਹੁਤ ਜ਼ਿਆਦਾ ਪਸੰਦ ਆ ਰਹੀਆਂ ਨੇ ਬੇਟਾ, ਤਾਂ ਪਲੀਜ਼ ਰਿਕੁਐਸਟ ਹੈ ਬੇਟਾ ਤੁਸੀਂ ਸਾਰੇ ਬੱਚਿਆਂ ਵਿੱਚ ਆਪਣੇ ਫਰੈਂਡ ਸਰਕਲਸ ਦੇ ਵਿੱਚ ਸ਼ੇਅਰ ਕਰੋ ਬੇਟਾ, ਵੀ ਤਾਂ ਜੋ ਬੇਟਾ ਉਹਨਾਂ ਨੂੰ ਵੀ ਬਹੁਤ ਅੱਛਾ ਇੱਕ ਡਾਟਾ ਮਿਲ ਸਕੇ ਬੇਟਾ। ਬਹੁਤ ਬੱਚੇ ਬੇਟਾ ਆਪਣੇ ਡਾਟੇ ਤੋਂ ਵਾਂਝੇ ਰਹਿ ਜਾਂਦੇ ਨੇ, ਨਹੀਂ ਮਿਲਦਾ ਹੈਗਾ ਕੋਈ ਟੀਚਰ ਬੇਟਾ ਇੰਨੇ ਐਕਸਲੈਂਟ ਵੇ ਨਾਲ ਡਾਟਾ ਨਹੀਂ ਲਗਾਉਂਦਾ ਹੈਗਾ ਬੇਟਾ, ਬਟ ਬੇਟਾ ਮੈਂ ਤੁਹਾਡੇ ਨਾਲ ਪਹਿਲੀ ਵਾਰ ਬੇਟਾ ਤੁਹਾਡੇ ਕੋਲ ਡਾਟਾ ਲੈ ਕੇ ਆਇਆ ਬੇਟਾ, ਤਾਂ ਪਲੀਜ਼ ਇਹਦਾ ਮੈਕਸਿਮਮ ਤੋਂ ਮੈਕਸਿਮਮ ਬੱਚਿਆਂ ਨੂੰ ਫਾਇਦਾ ਦਿਓ ਬੇਟਾ, ਕਿਉਂਕਿ ਤੁਸੀਂ ਹੋ ਬੇਟਾ ਸਟੂਡੈਂਟਸ ਜਿਹੜੇ ਅੱਗੇ ਸਾਰੇ ਡਾਟੇ ਨੂੰ ਸ਼ੇਅਰ ਕਰ ਸਕਦੇ ਹੋ। ਤਾਂ ਪਲੀਜ਼ ਬੇਟਾ ਹੈਜ਼ੀਟੇਸ਼ਨ ਫੀਲ ਨਾ ਕਰਿਆ ਕਰੋ ਬੇਟਾ, ਇਹ ਨਾ ਫੀਲ ਕਰਿਆ ਵੀ ਆਪਾਂ ਅੱਗੇ ਡਾਟਾ ਨਹੀਂ ਸੈਂਡ ਕਰਾਂਗੇ, ਤਾਂ ਡਾਟਾ ਤਾਂ ਅੱਗੇ ਪਹੁੰਚ ਜੂਗਾ ਬੇਟਾ, ਚਲੋ ਹੁਣ ਨਹੀਂ ਤਾਂ ਬਾਅਦ 'ਚ ਪਹੁੰਚ ਜੂਗਾ ਬੇਟਾ, ਤਾਂ ਪਲੀਜ਼ ਰਿਕੁਐਸਟ ਹੈ ਤਾਂ ਆਪਣੇ ਫਰੈਂਡਸ ਨੂੰ ਸਭ ਨੂੰ ਡਾਟਾ ਪਹੁੰਚਾਓ ਬੇਟਾ। ਨੈਕਸਟ, ਬਲੂ ਕਲਰ ਆਫ ਸਕਾਈ ਇਜ਼ ਡਿਊ ਟੂ ਦੀ ਫਿਨੋਮੀਨਾ ਆਫ, ਮੈਂ ਤੁਹਾਨੂੰ ਪਹਿਲਾਂ ਦੱਸਦਾ ਸੀਗਾ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਕਲਰ ਦੀ ਗੱਲ ਆਊਗੀ ਉੱਥੇ ਸਕੈਟਰਿੰਗ ਆਫ ਲਾਈਟ ਦੀ ਗੱਲ ਆਊਗੀ, ਤਾਂ ਡੀ ਆਪਸ਼ਨ ਸਕੈਟਰਿੰਗ ਆਫ ਲਾਈਟ ਕਰਕੇ ਹੁੰਦਾ ਕਲਰ, ਸਕਾਈ ਦਾ ਜਿਹੜਾ ਕਲਰ ਹੁੰਦਾ ਬਲੂ ਹੁੰਦਾ ਬੇਟਾ। ਤਾਂ ਤੁਸੀਂ ਜਿਹੜਾ ਵੀ ਕੁਸ਼ਚਨ ਦੇਖੋਗੇ ਕਲਰ ਦਾ, ਉਹ ਸਪੈਸ਼ਲ ਉੱਥੇ ਉਸ ਬਾਅਦ ਰੱਟਾ ਮਾਰ ਲਓ ਵੀ ਸਕੈਟਰਿੰਗ ਆਫ ਲਾਈਟ ਕਰਕੇ ਹੋਊਗਾ, ਠੀਕ ਹੈ। ਨੈਕਸਟ,
वट विल बी द कलर ऑफ स्काई एज सीन फ्रॉम द अर्थ इफ देयर इज नो एटमोसफियर। जे अर्थ च कहिंदे जिहड़ा अपना उपरला वायुमंडल है बेटा एटमोसफियर है, जे इह ना हुंदा ਤਾਂ ਬੇਟਾ ਕਲਰ ਕਿਵੇਂ ਦਿਖਣਾ ਸੀ ਆਪਾਂ ਨੂੰ ਸਕਾਈ ਦਾ ਬੇਟਾ? ਤਾਂ ਆਬਵੀਅਸ ਗੱਲ ਹੈ ਬਲੈਕ ਦਿਖਣਾ ਸੀਗਾ। ਤਾਂ ਬੀ ਆਪਸ਼ਨ ਬਲੈਕ ਉੱਤੇ ਤੁਸੀਂ ਟਿੱਕ ਲਾ ਦੋਗੇ ਬੇਟਾ, ਬਲੈਕ। ਨੈਕਸਟ, ਦੀ ਸਟਾਰਸ ਅਪੀਅਰ ਸ਼ਿਫਟਡ ਫਰੋਮ ਦੇਅਰ ਐਕਚੁਅਲ ਪੋਜੀਸ਼ਨ ਡਿਊ ਟੂ ਦੀ ਫਿਨੋਮੀਨਾ ਆਫ। ਤਾਂ ਜਿਵੇਂ ਕਿ ਤੁਸੀਂ ਇਮੇਜ ਦੇਖ ਪਾ ਰਹੇ ਹੋ ਬੇਟਾ, ਵੀ ਨਾ ਆਪਣੇ ਅਰਥ 'ਤੇ ਆਪਾਂ ਹੁੰਦੇ ਹਾਂ ਬੇਟਾ, ਸਟਾਰ ਦੀ ਪੋਜੀਸ਼ਨ ਜਿਹੜੀ ਐਕਚੁਅਲ ਪੋਜੀਸ਼ਨ ਆ ਜਿਹੜੀ ਹੁੰਦੀ ਹੈ ਬੇਟਾ, ਉਹ ਕਿੱਥੇ ਹੁੰਦੇ ਅਤੇ ਆਪਾਂ ਨੂੰ ਸਟਾਰ ਕਿੱਥੇ ਦਿਖਦਾ ਬੇਟਾ। ਇਹ ਜਿਹੜਾ ਰੀਜ਼ਨ ਹੁੰਦਾ ਬੇਟਾ, ਰੀਫਰੈਕਸ਼ਨ ਆਫ ਲਾਈਟ ਕਰਕੇ ਹੁੰਦਾ, ਕਿਉਂਕਿ ਉੱਪਰਲੇ ਪਾਸੇ ਤੁਹਾਨੂੰ ਪਤਾ ਐਟਮੋਸਫੇਅਰ ਦੇ 5 ਲੇਅਰਸ ਨੇ ਬੇਟਾ, ਜਿਨ੍ਹਾਂ ਦਾ ਸਭ ਦਾ ਰੀਫਰੈਕਟਿਵ ਇੰਡੈਕਸ ਅਲੱਗ ਅਲੱਗ ਹੋਣ ਕਰਕੇ ਬੇਟਾ ਜਿਹੜੀ ਵੇਵਸ ਨੇ ਬੇਟਾ ਉਹ ਟਰੈਵਲ ਹੋ ਕੇ ਆ ਰਹੀਆਂ ਨੇ, ਅਤੇ ਆਪਾਂ ਨੂੰ ਥੋੜ੍ਹਾ ਜਿਹਾ ਜਿਹੜਾ ਸ਼ਿਫਟਿੰਗ ਹੋਇਆ ਨਜ਼ਰ ਆਉਂਦਾ ਸਟਾਰ ਬੇਟਾ। ਤਾਂ ਸੀ ਆਪਸ਼ਨ ਰੀਫਰੈਕਸ਼ਨ ਆਫ ਲਾਈਟ ਉੱਤੇ ਤੁਸੀਂ ਟਿੱਕ ਲਾ ਦੋਗੇ। ਨੈਕਸਟ, ਵਿਚ ਆਫ ਦੀ ਫੋਲਿੰਗ ਕਲਰ ਇਜ਼ ਲੀਸਟ ਸਕੈਟਰਡ ਬਾਏ ਫੋਗ ਡਸਟ ਆਫ ਸਮੋਕ। ਤਾਂ ਫੋਗ ਦੇ ਵਿੱਚ ਡਸਟ ਆਫ ਸਮੋਕ ਦੇ ਵਿੱਚ ਜਿਹੜਾ ਕਲਰ ਘੱਟ ਸਕੈਟਰ ਕਰਦਾ ਬੇਟਾ, ਤਾਂ ਜਿਹੜਾ ਦੂਰ ਤੱਕ ਕਲਰ ਪਹੁੰਚਦਾ ਬੇਟਾ ਉਹ ਰੈੱਡ ਕਲਰ ਹੀ ਹੈ। ਤਾਂ ਸੀ ਆਪਸ਼ਨ ਰੈੱਡ ਕਲਰ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ, ਕਿਉਂਕਿ ਇਹ ਕਲਰ ਘੱਟ ਸਕੈਟਰ ਕਰਦਾ, ਜਿਹੜੀ ਮਰਜ਼ੀ ਕੰਡੀਸ਼ਨ ਹੋਵੇ ਤਾਂ ਘੱਟ ਸਕੈਟਰ ਕਰਕੇ ਇਹ ਕਲਰ ਥੋੜ੍ਹਾ ਜਿਹਾ ਜ਼ਿਆਦਾ ਟਰੈਵਲ ਕਰ ਲੈਂਦਾ। ਠੀਕ ਹੈ ਬੇਟਾ, ਤਾਂ ਸੀ ਆਪਸ਼ਨ ਰੈੱਡ ਕਲਰ ਦੇ ਤੁਸੀਂ ਟਿੱਕ ਲਾ ਦੋਗੇ। ਠੀਕ ਹੈ ਬੇਟਾ, ਵਿਚ ਆਫ ਦੀ ਫੋਲਿੰਗ ਫਿਨੋਮੀਨਾ ਕੰਟਰੀਬਿਊਟਸ ਸਿਗਨੀਫਿਕੈਂਟਲੀ ਟੂ ਦੀ ਰੈਡਿਸ਼ ਅਪੀਅਰੈਂਸ ਆਫ ਦੀ ਸਨ ਐਟ ਸਨਰਾਈਜ਼ ਔਰ ਸਨਸੈਟ। ਤਾਂ ਜਿਵੇਂ ਕਿ ਤੁਸੀਂ ਦੇਖਦੇ ਹੋ ਸਨਰਾਈਜ਼ ਅਤੇ ਸਨਸੈਟ ਸਮੇਂ ਬੇਟਾ ਜਿਹੜਾ ਆਪਾਂ ਨੂੰ ਕਲਰ ਰੈਡਿਸ਼ ਨਜ਼ਰ ਆਉਂਦਾ, ਇਹ ਡਿਊ ਟੂ ਸਕੈਟਰਿੰਗ ਆਫ ਲਾਈਟ ਕਰਕੇ ਨਜ਼ਰ ਆਉਂਦਾ। ਮੈਂ ਤੁਹਾਨੂੰ ਪਹਿਲਾਂ ਕਿਹਾ ਵੀ ਭਾਈ ਇਹ ਆਪਣਾ ਜਿਹੜਾ ਹੈਗਾ ਵੀ ਕਲਰ ਔਰ ਕਲਰ ਦਾ ਜਿਹੜਾ ਵੀ ਕੁਸ਼ਚਨ ਆਊਗਾ ਉਹ ਆਪਣਾ ਸਕੈਟਰਿੰਗ ਦਾ ਕੁਸ਼ਚਨ ਆਉਂਦਾ, ਬੀ ਆਪਸ਼ਨ ਸਕੈਟਰਿੰਗ ਆਫ ਲਾਈਟ ਕਰਕੇ ਨਜ਼ਰ ਆਊਗਾ। ਨੈਕਸਟ, ਰੈੱਡ ਕਲਰ ਆਫ ਦੀ ਸਨ ਐਟ ਦੀ ਟਾਈਮ ਆਫ ਸਨਰਾਈਜ਼ ਐਂਡ ਸਨਸੈਟ ਇਜ਼ ਡਿਊ ਟੂ। ਤਾਂ ਇਹ ਰੈੱਡ ਕਲਰ ਫਿਰ ਦੁਬਾਰਾ ਤੋਂ ਥੋੜ੍ਹਾ ਜਿਹਾ ਕੁਸ਼ਚਨ ਆਂਸਰ ਹੋਣੇ ਲੱਗ ਜਾਏਗਾ, ਤਾਂ ਕਿਉਂਕਿ ਰੈੱਡ ਕਲਰ ਜਿਹੜਾ ਲੀਸਟ ਸਕੈਟਰ ਕਰਦਾ, ਇਹ ਆਪਸ਼ਨ 'ਤੇ ਟਿੱਕ ਲਾ ਦੂੰਗਾ, ਕਿਉਂਕਿ ਰੈੱਡ ਕਲਰ ਲੀਸਟ ਸਕੈਟਰ ਹੋਣ ਕਰਕੇ ਬੇਟਾ ਵੀ ਆਪਾਂ ਨੂੰ ਜਿਹੜੀ ਸਕਾਈ ਹੈ ਥੋੜ੍ਹੀ ਰੈੱਡ ਰੈੱਡ ਨਜ਼ਰ ਆਉਂਦੀ ਹੈ, ਈਵਨ ਕਿ ਕਲਰ ਤਾਂ ਸਾਰੇ ਹੁੰਦੇ ਨੇ ਬਟ ਰੈੱਡ ਕਲਰ ਸਕੈਟਰ ਨਹੀਂ ਹੁੰਦਾ, ਇਸ ਕਰਕੇ ਥੋੜ੍ਹੀ ਸਕਾਈ ਆਪਾਂ ਨੂੰ ਰੈੱਡ ਕਲਰ ਦਾ ਨਜ਼ਰ ਆਉਂਦੀ। ਤਾਂ ਇਹ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ। ਨੈਕਸਟ, ਐਟ ਨੂਨ ਦੀ ਸਨ ਅਪੀਅਰਸ ਵਾਈਟ ਐਜ਼। ਜਿਵੇਂ ਕਿ ਤੁਸੀਂ ਦੇਖਦੇ ਹੋ ਬੇਟਾ ਵੀ ਆਪਾਂ ਦੁਪਹਿਰ ਦੇ ਸਮੇਂ ਆਪਾਂ ਆਕਾਸ਼ ਵੱਲ ਦੇਖੀਏ ਤਾਂ ਆਪਾਂ ਨੂੰ ਵਾਈਟ ਜਿਹਾ ਨਜ਼ਰ ਆਉਂਦਾ ਸਨ ਵੀਡੀਅਰ। ਤਾਂ ਕਿਉਂ ਬੇਟਾ? ਕਿਉਂਕਿ ਲਾਈਟ ਹੈ ਜਿਹੜੀ ਉਸ ਸਮੇਂ ਜਿਹੜਾ ਸਨ ਹੈ ਬਿਲਕੁਲ ਆਪਣੇ ਉੱਪਰ ਹੁੰਦਾ ਬੇਟਾ, ਅਤੇ ਲਾਈਟ ਹੈ ਜਿਹੜੀ ਉਹ ਬਹੁਤ ਘੱਟ ਸਕੈਟਰ ਕਰਦੀ ਹੈ, ਦੈਟਸ ਵਾਈ ਡੀਅਰ ਲਾਈਟ ਇਜ਼ ਲੀਸਟ ਸਕੈਟਰਡ। ਇਹ ਆਪਸ਼ਨ ਦੇ ਤੁਸੀਂ ਟਿੱਕ ਲਾ ਦੋਗੇ ਵੀ ਦੁਪਹਿਰ ਵੇਲੇ ਜਿਹੜਾ ਸਨ ਹੈ ਆਪਣੇ ਉੱਪਰ ਹੋਣ ਕਰਕੇ ਲਾਈਟ ਦੀ ਸਕੈਟਰਿੰਗ ਬਹੁਤ ਘੱਟ ਹੁੰਦੀ ਹੈ, ਇਸ ਕਰਕੇ ਜਿਹੜਾ ਸਨ ਦਾ ਕਲਰ ਆਪਾਂ ਨੂੰ ਵਾਈਟ ਨਜ਼ਰ ਆਉਂਦਾ, ਵਾਈਟ ਜਾਂ ਅਪੀਅਰ ਹੁੰਦਾ ਸਨ ਵੀ। ਨੈਕਸਟ, ਵਿਚ ਆਫ ਦੀ ਫਾਲਿੰਗ ਫਿਨੋਮੀਨਾ ਆਫ ਲਾਈਟ ਆਰ ਇਨਵੋਲਵਡ ਇਨ ਦੀ ਫਾਰਮੇਸ਼ਨ ਆਫ ਆ ਰੇਨਬੋ। ਤਾਂ ਜਿਹੜੀ ਆਪਣੀ ਰੇਨਬੋ ਬਣਦੀ, ਸਤਰੰਗੀ ਪੀਂਗ ਬਣਦੀ ਹੈ ਬੇਟਾ, ਇਹਦੇ 'ਚ ਦੋ ਤਿੰਨ ਫਿਨੋਮੀਨਾ ਯੂਜ਼ ਹੁੰਦੇ ਨੇ ਬੇਟਾ। ਠੀਕ ਹੈ, ਪਹਿਲਾਂ ਤਾਂ ਬੇਟਾ ਦੇਖੋ ਵਾਟਰ ਜਦੋਂ ਨਾ ਬੇਟਾ ਬਾਰਿਸ਼ ਆਉਂਦੇ ਹਨ ਤਾਂ ਆਪਣੇ ਐਟਮੋਸਫੇਅਰ 'ਚ ਨਾ ਬੇਟਾ ਪਾਣੀ ਦੇ ਨਾ ਵਾਟਰ ਡਰੋਪਲੈਟਸ ਘੁੰਮਦੇ ਰਹਿੰਦੇ ਹੁੰਦੇ ਨੇ ਡੀਅਰ, ਇੱਕ ਤਰ੍ਹਾਂ ਦਾ ਨਾ ਉਹ ਗਲਾਸ ਪ੍ਰਿਜ਼ਮ ਜਿਹੜਾ ਵਰਕ ਕਰਦੇ ਨੇ। ਤਾਂ ਸਭ ਤੋਂ ਪਹਿਲਾਂ ਤਾਂ ਬੇਟਾ ਆਪਣਾ ਜਿਹੜਾ ਅੰਦਰਲੇ ਪਾਸੇ ਬੇਟਾ ਆਪਣੇ ਲਾਈਟ ਐਂਟਰ ਕਰੂਗੀ ਹੈ ਨਾ, ਤਾਂ ਉਹਨੂੰ ਬੋਲਦੇ ਨੇ ਡਿਸਪਰਸ਼ਨ। ਤਾਂ ਡਿਸਪਰਸ਼ਨ ਫਿਨੋਮੀਨਾ ਹੋ ਗਿਆ, ਲਾਈਟ 7 ਰੰਗਾਂ 'ਚ ਬ੍ਰੇਕ ਹੋ ਗਈ ਬੇਟਾ। ਉਸ ਤੋਂ ਬਾਅਦ ਅੰਦਰਲੇ ਪਾਸੇ ਬੇਟਾ ਰਿਫਲੈਕਟ ਕਰੂਗੀ ਤਾਂ ਅੰਦਰਲੇ ਪਾਸੇ ਰਿਫਲੈਕਸ਼ਨ ਹੋਣ ਲੱਗ ਗਈ ਬੇਟਾ, ਅਤੇ ਉਹ ਜਦੋਂ ਬਾਹਰ ਨਿਕਲੂਗਾ ਤਾਂ ਉਹ ਰੀਫਰੈਕਸ਼ਨ ਫਿਨੋਮੀਨਾ ਹੋ ਗਿਆ। ਤਾਂ ਰੀਫਰੈਕਸ਼ਨ, ਡਿਫਰੈਕਸ਼ਨ ਐਂਡ ਇੰਟਰਨਲ ਰਿਫਲੈਕਸ਼ਨ। ਤਾਂ ਬੀ ਆਪਸ਼ਨ ਦੇ ਤੁਸੀਂ ਟਿੱਕ ਲਾ ਦੋਗੇ, ਰੀਫਰੈਕਸ਼ਨ ਕਰਕੇ, ਡਿਸਪਰਸ਼ਨ ਕਰਕੇ ਅਤੇ ਇੰਟਰਨਲ ਰਿਫਲੈਕਸ਼ਨ ਕਰਕੇ ਰੇਨਬੋ ਬਣਦੀ ਹੁੰਦੀ ਹੈ ਡੀਅਰ। ਠੀਕ ਹੈ ਬੇਟਾ, ਤਾਂ ਬੀ ਆਪਸ਼ਨ ਦੇ ਉੱਤੇ ਤੁਸੀਂ ਟਿੱਕ ਲਾ ਦੋਗੇ ਬੇਟਾ। ਕਈ ਵਾਰ ਬੇਟਾ ਇਕੱਲਾ ਡਿਸਪਰਸ਼ਨ ਹੀ ਮੇਨ ਆਪਸ਼ਨ ਦਿੱਤਾ ਹੁੰਦਾ, ਕਿਉਂਕਿ ਇਸ ਦਾ ਸਾਰੇ ਆਪਸ਼ਨ ਦਿੱਤੇ ਹੋਏ ਨੇ। ਤਾਂ ਬੀ ਆਪਸ਼ਨ ਡਿਸਪਰਸ਼ਨ ਦੇ ਇਕੱਲਾ, ਕਈ ਵਾਰ ਤੁਸੀਂ ਮੈਂ ਕੁਸ਼ਚਨ ਦੇਖਦਾ ਡਿਸਪਰਸ਼ਨ ਇਕੱਲਾ ਹੀ ਲਿਖਿਆ ਹੁੰਦਾ, ਤਾਂ ਮੇਨ ਆਪਸ਼ਨ ਡਿਸਪਰਸ਼ਨ ਹੈ ਬਟ ਇਹ ਵੀ ਨਾਲ ਅਟੈਚ ਹੋਣ, ਤਾਂ ਰੀਫਰੈਕਸ਼ਨ, ਇੰਟਰਨਲ ਰਿਫਲੈਕਸ਼ਨ ਅਤੇ ਡਿਸਪਰਸ਼ਨ ਤੁਸੀਂ ਟਿੱਕ ਲਾ ਦੋਗੇ, ਤਾਂ ਬੀ ਆਪਸ਼ਨ। ਨੈਕਸਟ, ਟਵਿੰਕਲਿੰਗ ਆਫ ਸਟਾਰਸ ਇਜ਼ ਡਿਊ ਟੂ ਐਟਮੋਸਫੈਰਿਕ। ਇਹ ਜਿਹੜਾ ਟਵਿੰਕਲਿੰਗ ਆਫ ਸਟਾਰ ਆਪਾਂ ਨੂੰ ਟਿਮਟਿਮਾਉਂਦੇ ਨਜ਼ਰ ਆਉਂਦੇ ਨੇ ਤਾਰੇ ਬੇਟਾ, ਇਹ ਆਪਣੇ ਐਟਮੋਸਫੈਰਿਕ ਰੀਫਰੈਕਸ਼ਨ ਆਫ ਲਾਈਟ ਕਰਕੇ ਹੁੰਦੇ, ਕਿਉਂਕਿ ਤੁਹਾਨੂੰ ਪਤਾ ਆਪਣੇ ਵਾਯੂਮੰਡਲ ਦੇ ਕਾਫੀ ਲੇਅਰਸ ਹੋਣ ਕਰਕੇ ਤਾਂ ਉਹ ਅਲੱਗ ਅਲੱਗ ਟਰੈਵਲਿੰਗ ਕਰਦੇ ਨੇ ਵੇ,
ਜਿਵੇਂ ਕਿ ਤੁਸੀਂ ਇਮੇਜ ਦੇਖ ਪਾ ਰਹੇ ਹੋ, ਜਿਹਦੇ ਕਰਕੇ ਬੇਟਾ ਆਪਾਂ ਨੂੰ ਸਟਾਰਸ ਨੇ ਜਿਹੜਾ ਟਵਿੰਕਲ ਕਰਦੇ ਨਜ਼ਰ ਆਉਂਦੇ ਨੇ, ਤਾਂ ਬੀ ਆਪਸ਼ਨ ਦੇ ਤੁਸੀਂ ਟਿੱਕ ਲਾ ਦੋਗੇ ਬੇਟਾ। ਠੀਕ ਹੈ, ਥੈਂਕ ਯੂ ਐਵਰੀਵਨ। ਜੇਕਰ ਤੁਹਾਨੂੰ ਬੇਟਾ ਮੇਰੀ ਵੀਡੀਓ ਬਹੁਤ ਜ਼ਿਆਦਾ ਪਸੰਦ ਆਈ ਤਾਂ ਪਲੀਜ਼ ਸਬਸਕ੍ਰਾਈਬ ਕਰੋ ਮੇਰੇ ਚੈਨਲ ਨੂੰ, ਤਾਂ ਪਲੀਜ਼ ਬੇਟਾ ਅੱਗੇ ਵੀਡੀਓ ਨੂੰ ਸ਼ੇਅਰ ਵੀ ਕਰੋ, ਤਾਂ ਜੋ ਤੁਹਾਡੇ ਹਰ ਇੱਕ ਫਰੈਂਡ ਲਵੇ ਇਹ ਵਾਲੀ ਵੀਡੀਓਜ਼ ਪਹੁੰਚ ਸਕੇ ਬੇਟਾ। ਤਾਂ ਥੈਂਕ ਯੂ ਐਵਰੀਵਨ। ਤਾਂ ਇਸ ਨਾਲ ਆਪਣਾ ਜਿਹੜਾ ਹਿਊਮਨ ਆਈ ਵਾਲਾ ਚੈਪਟਰ ਹੈ ਤਾਂ ਇਹ ਪੂਰਾ ਕੰਪਲੀਟ ਹੋ ਗਿਆ, ਹਿਊਮਨ ਆਈ ਐਂਡ ਕਲਰਫੁੱਲ ਵਰਲਡ ਵਾਲਾ ਚੈਪਟਰ ਆਪਣਾ ਕੰਪਲੀਟ ਹੋ ਗਿਆ। ਠੀਕ ਹੈ ਬੇਟਾ, ਥੈਂਕ ਯੂ ਐਵਰੀਵਨ।